Hamza Creation YouTube channel. Subscribe Plaza and click the bell icon. ਸਾਨੂੰ ਪਰਵਾਹ ਨਹੀਂ ਜ਼ਮਾਨੇ ਦੇ ਨਵਾਬਾਂ ਦੀ, ਸਾਡਾ ਆਪਣਾ ਮਿਆਰ ਹੈ, ਅਸੀਂ ਉਹਦੇ 'ਚ ਹੀ ਰਹਿੰਦੇ ਹਾਂ। ਸਾਨੂੰ ਪਰਵਾਹ ਨਹੀਂ ਜ਼ਮਾਨੇ ਦੇ ਨਵਾਬਾਂ ਦੀ, ਸਾਡਾ ਆਪਣਾ ਮਿਆਰ ਹੈ, ਅਸੀਂ ਉਹਦੇ 'ਚ ਹੀ ਰਹਿੰਦੇ ਹਾਂ। ਸਾਨੂੰ ਪਰਵਾਹ ਨਹੀਂ ਜ਼ਮਾਨੇ ਦੇ ਨਵਾਬਾਂ ਦੀ, ਸਾਡਾ ਆਪਣਾ ਮਿਆਰ ਹੈ, ਅਸੀਂ ਉਹਦੇ 'ਚ ਹੀ ਰਹਿੰਦੇ ਹਾਂ। Hamza Creation YouTube channel.